Hey guys, subscribe and press the bell icon to never miss a video from Gabru. ਗੱਲ ਕਰਦੇ ਹਾਂ ਸਾਡੀ ਪੰਜਾਬੀ ਐਂਟਰਟੇਨਮੈਂਟ ਇੰਡਸਟਰੀ ਦੇ ਉਸ ਸ਼ਿਕਾਰੀ ਟਾਈਗਰ ਦੀ, ਜਿਨ੍ਹਾਂ ਦੀ ਛਤਰੀ 'ਤੇ ਜੇ ਇੱਕ ਵਾਰ ਕਬੂਤਰੀ ਬੈਠ ਜੇ ਤਾਂ ਉੱਡ ਨਹੀਂ ਸਕਦੀ। ਜੀ ਹਾਂ, ਮੈਂ ਗੱਲ ਕਰ ਰਿਹਾ ਗਿੱਲਾਂ ਦੇ ਕਾਕੇ ਯਾਨੀ ਕਿ ਸਿੱਪੀ ਗਿੱਲ ਦੇ। ਜਿਵੇਂ ਕਿ ਅਸੀਂ ਹਾਲ ਹੀ ਵਿੱਚ ਤੁਹਾਨੂੰ ਦੱਸਿਆ ਸੀ ਕਿ ਸਿੱਪੀ ਗਿੱਲ ਆਪਣੇ ਅਪਕਮਿੰਗ ਸੌਂਗ ਜਿਸ ਦਾ ਟਾਈਟਲ ਹੈ ਬਲੱਡ ਲਾਈਨ ਦੇ ਨਾਲ ਆਪਣੇ ਫੈਨਸ ਨੂੰ ਐਂਟਰਟੇਨ ਕਰਨ ਦੇ ਲਈ ਪੂਰੇ ਤਿਆਰ ਹਨ। ਅਤੇ ਹੁਣ ਉਹਨਾਂ ਦੇ ਇਸ ਗਾਣੇ ਦੀ ਨਵੀਂ ਅਪਡੇਟ ਇਹ ਹੈ ਕਿ ਉਹਨਾਂ ਨੇ ਆਪਣੇ ਇਸ ਗਾਣੇ ਦਾ ਆਫੀਸ਼ੀਅਲ ਪੋਸਟਰ ਆਪਣੇ ਆਫੀਸ਼ੀਅਲ ਇੰਸਟਾ ਅਕਾਊਂਟ 'ਤੇ ਸ਼ੇਅਰ ਕਰ ਦਿੱਤਾ ਹੈ ਅਤੇ ਨਾਲ ਹੀ ਉਹਨਾਂ ਨੇ ਆਪਣੇ ਇਸ ਅਪਕਮਿੰਗ ਸੌਂਗ ਦੀ ਰਿਲੀਜ਼ਿੰਗ ਡੇਟ ਵੀ ਸਾਨੂੰ ਦੱਸ ਦਿੱਤੀ ਹੈ। ਸੋ ਤੁਸੀਂ ਵੀ ਚੈੱਕ ਕਰੋ ਉਹਨਾਂ ਦੀ ਇਹ ਪੋਸਟ। ਸੋ ਜਿਵੇਂ ਕਿ ਇਸ ਪੋਸਟਰ ਦੇ ਵਿੱਚ ਸਾਨੂੰ ਸਿੱਪੀ ਗਿੱਲ ਦੇ ਨਾਲ ਹਿਮਾਂਸ਼ੀ ਖੁਰਾਨਾ ਵੀ ਦਿਖਾਈ ਦੇ ਰਹੇ ਨੇ, ਤਾਂ ਇਹ ਤਾਂ ਕਲੀਅਰ ਹੈ ਕਿ ਸਿੱਪੀ ਗਿੱਲ ਦੇ ਇਸ ਅਪਕਮਿੰਗ ਸੌਂਗ ਦੇ ਵਿੱਚ ਸਾਨੂੰ ਹਿਮਾਂਸ਼ੀ ਖੁਰਾਨਾ ਫੀਚਰ ਕਰਦੇ ਨਜ਼ਰ ਆਉਣਗੇ। ਅਤੇ ਇਸ ਦੇ ਨਾਲ ਤੁਹਾਨੂੰ ਇਹ ਵੀ ਦੱਸ ਦਈਏ ਕਿ ਸਿੱਪੀ ਗਿੱਲ ਦੇ ਨਾਲ ਹਿਮਾਂਸ਼ੀ ਖੁਰਾਨਾ ਦੀ ਵੀ ਆਵਾਜ਼ ਸਾਨੂੰ ਇਸ ਸੌਂਗ ਦੇ ਵਿੱਚ ਸੁਣਨ ਨੂੰ ਮਿਲੇਗੀ। ਅਤੇ ਜੇ ਗੱਲ ਕਰੀਏ ਸੌਂਗ ਦੀ ਬਾਕੀ ਡਿਟੇਲਸ ਦੀ, ਤਾਂ ਤੁਹਾਨੂੰ ਦੱਸ ਦਈਏ ਕਿ ਸੌਂਗ ਨੂੰ ਮਿਊਜ਼ਿਕ ਦਿੱਤਾ ਹੈ ਲਾਡੀ ਗਿੱਲ ਨੇ ਅਤੇ ਸੌਂਗ ਨੂੰ ਲਿਖਿਆ ਹੈ ਸੁਲੱਖਣ ਚੀਮਾ ਨੇ ਅਤੇ ਸੌਂਗ ਦੀ ਵੀਡੀਓ ਨੂੰ ਡਾਇਰੈਕਟ ਕੀਤਾ ਹੈ ਹੈਰੀ ਭੱਟੀ ਨੇ ਅਤੇ ਇਹ ਸੌਂਗ 16 ਜੁਲਾਈ ਨੂੰ ਜਸ ਰਿਕਾਰਡ ਲੇਵਲ ਅੰਡਰ ਰਿਲੀਜ਼ ਹੋਵੇਗਾ। ਸੋ ਜੇ ਗੱਲ ਕਰੀਏ ਸਿੱਪੀ ਗਿੱਲ ਦੀ ਸਿੰਗਿੰਗ ਦੀ, ਤਾਂ ਉਹਨਾਂ ਨੇ ਇੰਡਸਟਰੀ ਵਿੱਚ ਆਪਣੇ ਸਿੰਗਿੰਗ ਕਰੀਅਰ ਦੀ ਸ਼ੁਰੂਆਤ ਆਪਣੇ ਡੈਬਿਊ ਸੌਂਗ ਯਾਦ ਦੇ ਨਾਲ ਕਰੀ ਅਤੇ ਇਸ ਤੋਂ ਬਾਅਦ ਉਹਨਾਂ ਨੇ ਸਾਡੀ ਪੰਜਾਬੀ ਐਂਟਰਟੇਨਮੈਂਟ ਇੰਡਸਟਰੀ ਨੂੰ ਕਈ ਸੁਪਰਹਿਟ ਸੌਂਗ ਦਿੱਤੇ, ਜਿਨ੍ਹਾਂ ਵਿੱਚ ਨਾਮ ਆਉਂਦਾ ਇਨਸੌਮਨੀਆ, ਕਬੂਤਰੀ, ਜੱਟ ਕੁਵਾਰਾ, 10 ਮਿੰਟ ਅਤੇ ਕਈ ਹੋਰ। ਸੋ ਜੇ ਇਸ ਤੋਂ ਇਲਾਵਾ ਗੱਲ ਕਰੀਏ ਉਹਨਾਂ ਦੀ ਐਕਟਿੰਗ ਦੀ, ਤਾਂ ਉਹਨਾਂ ਨੇ ਇੰਡਸਟਰੀ ਵਿੱਚ ਆਪਣੇ ਐਕਟਿੰਗ ਕਰੀਅਰ ਦੀ ਸ਼ੁਰੂਆਤ ਆਪਣੀ ਡੈਬਿਊ ਮੂਵੀ ਜੱਟ ਬੁਆਇਜ਼ ਪੁੱਤ ਜੱਟਾ ਦੇ ਨਾਲ ਕਰੀ। ਸਿੱਪੀ ਗਿੱਲ ਦੇ ਲਾਸਟ ਸੌਂਗ ਟਾਈਗਰ ਅਲਾਈਵ ਨੂੰ ਵੀ ਆਡੀਅੰਸ ਨੇ ਬੇਹੱਦ ਪਿਆਰ ਦਿੱਤਾ ਸੀ ਅਤੇ ਉਹਨਾਂ ਦੇ ਇਸ ਸੌਂਗ ਨੂੰ ਵੀ ਸੁਲੱਖਣ ਚੀਮਾ ਵੱਲੋਂ ਲਿਖਿਆ ਗਿਆ ਸੀ ਅਤੇ ਇਸ ਸੌਂਗ ਦਾ ਮਿਊਜ਼ਿਕ ਕੀਤਾ ਸੀ ਵੈਸਟਰਨ ਪੇਂਡੂਜ਼ ਨੇ ਅਤੇ ਸੌਂਗ ਦੀ ਵੀਡੀਓ ਨੂੰ ਡਾਇਰੈਕਟ ਕੀਤਾ ਸੀ ਬੀ ਟੂਗੈਦਰ ਪ੍ਰੋਜ਼ ਨੇ। ਸੋ ਹੁਣ ਸਾਨੂੰ ਤਾਂ ਪੂਰੀ ਉਮੀਦ ਹੈ ਕਿ ਜਿਸ ਤਰ੍ਹਾਂ ਅੱਜ ਤੱਕ ਦੇ ਉਹਨਾਂ ਦੇ ਸਾਰੇ ਸੁਪਰਹਿਟ ਸੌਂਗਸ ਨੂੰ ਆਡੀਅੰਸ ਨੇ ਬੇਹੱਦ ਪਿਆਰ ਦਿੱਤਾ ਹੈ, ਉਹਨਾਂ ਦੇ ਇਸ ਅਪਕਮਿੰਗ ਸੌਂਗ ਬਲੱਡ ਲਾਈਨ ਨੂੰ ਵੀ ਆਡੀਅੰਸ ਬੇਹੱਦ ਪਿਆਰ ਦੇਵੇਗੀ ਅਤੇ ਨਾਲ ਹੀ ਸਾਨੂੰ ਤਾਂ ਬੜੀ ਬੇਸਬਰੀ ਦੇ ਨਾਲ ਇੰਤਜ਼ਾਰ ਵੀ ਹੈ ਉਹਨਾਂ ਦੇ ਇਸ ਅਪਕਮਿੰਗ ਸੌਂਗ ਦਾ। ਬਾਕੀ ਤੁਸੀਂ ਕਿੰਨੇ ਕੁ ਐਕਸਾਈਟਿਡ ਹੋ ਸਾਨੂੰ ਨੀਚੇ ਦਿੱਤੇ ਕਮੈਂਟ ਬਾਕਸ ਦੇ ਵਿੱਚ ਕਮੈਂਟ ਕਰਕੇ ਜ਼ਰੂਰ ਦੱਸਣਾ। ਬਹੁਤ ਇੰਪੋਰਟੈਂਟ ਸੂਚਨਾ, ਬਾਲੀਵੁੱਡ ਤੇ ਬਾਲੀਵੁੱਡ ਦੀਆਂ ਲੇਟੈਸਟ ਅਪਡੇਟਸ ਵਾਸਤੇ ਪੰਜਾਬ ਦਾ ਪਹਿਲਾ ਪਾਕਟ ਟੀਵੀ ਤੇ ਗੱਬਰੂ ਲਾਈਵ ਟੀਵੀ ਦੇਖਣ ਵਾਸਤੇ ਇਹ ਹੈ ਗੱਬਰੂ ਦੀ ਮੋਬਾਈਲ ਐਪ। ਹੁਣੇ ਇੰਸਟਾਲ ਕਰੋ ਗੱਬਰੂ ਐਪ, ਕਰ ਲਓ ਡਾਊਨਲੋਡ ਤੇ ਐਂਟਰਟੇਨਮੈਂਟ ਇੰਜੋਏ ਕਰੋ ਲਾਈਵ ਜਿੱਥੇ ਮਰਜ਼ੀ।